ਜਦੋਂ ਖੂਹ ਤੇ ਨਾਲ ਗੋਲੇਲਿਆਂ ਦੇ ਟੁੱਟੀਆਂ ਗਾਗਰਾਂ ਕਿਸੇ ਪਨਿਹਾਰ ਦੀਆਂ, ਨੌਵੇਂ ਪਾਤਸ਼ਾਹ ਨੂੰ ਦਿੱਲੀ ਲੈ ਟੁਰੀਆਂ, ਆਹਾਂ ਜਦੋਂ ਇਸ ਹਿੰਦ ਦੁਖਿਆਰ ਦੀਆਂ। ਕੇਸਗੜ੍ਹ ਦੀ ਲਾਡਲੀ ਪੋਏ ਉੱਤੇ ਲਾਟਾਂ ਨਿਕਲੀਆਂ ਜਦੋਂ ਤਲਵਾਰ ਦੀਆਂ, ਹੈਸਨ ਰੁੜਦੀਆਂ ਤੇਗ ਦੀ ਧਾਰ ਅੰਦਰ ਜਦੋਂ ਤੇਜ ਤੇਗਾਂ ਬਾਈ ਤਾਰ ਦੀਆਂ। ਮਾਤ ਕਰਦੀਆਂ ਸਨ ਜਦੋਂ ਪਾਤਸ਼ਾਹ ਨੂੰ ਚਾਲਾਂ ਰਾਣੇ ਅੰਦਰ ਦਲ ਸ਼ਿੰਗਾਰ ਦੀਆਂ, ਤੀਰ ਉਸ ਵੇਲੇ ਵੇਖਣ ਵਾਲੀਆਂ ਸਨ ਅੱਖਾਂ ਰੰਗ ਭਰੀਆਂ ਗਲਗੀ ਤਾਰ ਦੀਆਂ। ਜਦੋਂ ਦਲਾਂ ਦੀ ਮੱਚਦੀ ਰਾਸ ਅੰਦਰ ਤੇਗਾਂ ਨੰਗੀਆਂ ਹੋ ਨਾਚ ਕਰਦੀਆਂ ਸਨ, ਜਦੋਂ ਵੀਰ ਬੱਦਲ ਵਾਂਗੂ ਗੱਜਦੇ ਸਨ, ਗੜੇ ਵਾਂਗਰਾਂ ਗੋਲੀਆਂ ਵਰਦੀਆਂ ਸਨ, ਹੈਸਨ ਰੱਤ ਦੇ ਜਦੋਂ ਦਰਿਆ ਵਗਦੇ ਵਾਂਗ ਮੱਛੀਆਂ ਦੇ ਲੋਥਾਂ ਤਰਦੀਆਂ ਸਨ, ਕੱਛੂ ਕੁੰਮਿਆਂ ਦੇ ਵਾਂਗ ਜਦੋਂ ਟਾਲਾਂ ਸੱਟਾਂ ਆਪਣੀ ਕੰਡ ਤੇ ਜਰਦੀਆਂ ਸਨ। ਸੈਦ ਖਾਨ ਨੇ ਨੀਵੀਆਂ ਕੱਤੀਆਂ ਸੀ ਵੇਖ ਅੱਖੀਆਂ ਜਦੋਂ ਸਰਕਾਰ ਦੀਆਂ, ਤੀਰ ਉਸ ਵੇਲੇ ਵੇਖਣ ਵਾਲੀਆਂ ਸਨ ਚੜ੍ਹਤਾ ਸ਼ੋਖ ਮੇਰੇ ਕਲਗੀ ਤਾਰ ਦੀਆਂ। ਕਾਲੀ ਘਟਾ ਵਾਂਗੂ ਜਦੋਂ ਫੌਜਸ਼ਾਹੀ ਆ ਕੇ ਪੁਰੀ ਆਨੰਦ ਤੇ ਚੜੀ ਹੈ ਸੀ, ਜਦੋਂ ਉਛੜਦੇ ਸਰਸੇ ਦੇ ਕੰਡਿਆਂ ਤੇ ਟੁੱਟ ਗਈ ਚੌਂ ਲਾਲਾਂ ਦੀ ਲੜੀ ਹੈ ਸੀ, ਸਿਦਕਵਾਨ ਸਿਰ ਲੱਥਾਂ ਦੀ ਰੱਤ ਅੰਦਰ ਰੰਗੀ ਜਦੋਂ ਚਮਕੌਰ ਦੀ ਗੜੀ ਹੈ ਸੀ, ਛੱਡ ਚੁੱਕਾ ਸੀ ਜਦੋਂ ਅਜੀਤ ਦੁਨੀਆ ਜਦੋਂ ਤੇਗ ਜੋਜਾਰ ਨੇ ਫੜੀ ਹੈ ਸੀ, ਹੈਸਣ ਅੱਖੀਆਂ ਸਾਹਮਣੇ ਜਦੋਂ ਪਈਆਂ ਲੋਥਾਂ ਲਾਲ ਅਜੀਤ ਜੋਜਾਰ ਦੀਆਂ, ਤੀਰ ਉਸ ਵੇਲੇ ਵੇਖਣ ਵਾਲੀਆਂ ਸਨ ਅੱਖਾਂ ਰੰਗ ਭਰੀਆਂ ਕਲਗੀ ਤਾਰ ਦੀਆਂ। ਮਾਛੀਵਾੜੇ ਦੇ ਸੰਘਣੀ ਜੰਗਲੀ ਜਾਂ ਕੋਈ ਹਾਲ ਮੋਰੀਦਾਂ ਦਾ ਗਾ ਰਿਹਾ ਸੀ, ਜਦੋਂ ਸਿਦਕ ਵਿੱਚ ਭਿੱਜਿਆ ਰਾਏ ਕੱਲਾ ਚਰਨ ਧੂੜ ਲੈ ਕੇ ਮੱਥੇ ਲਾ ਰਿਹਾ ਸੀ, ਜੋਰਾ ਵਰਤੇ ਫਤਿਹ ਦੀ ਹੱਡ ਬੀਤੇ ਮਾਹੀ ਰੋ ਰੋ ਜਦੋਂ ਸੁਣਾ ਰਿਹਾ ਸੀ, ਜਦੋਂ ਤੀਰ ਦੀ ਅਣੀ ਦੀ ਟੁੰਬ ਖਾ ਕੇ ਬੂਟਾ ਕਾਹੀ ਦਾ ਪੁੱਟਿਆ ਜਾ ਰਿਹਾ ਸੀ, ਹੈਸਨ ਅੱਖੀਆਂ ਦੇ ਅੰਦਰ ਰੜਕ ਰਹੀਆਂ ਇੱਟਾਂ ਜਦੋਂ ਸਰਹੰਦ ਦੀ ਵਾਰ ਦੀਆਂ, ਤੀਰ ਉਸ ਵੇਲੇ ਵੇਖਣ ਵਾਲੀਆਂ ਸਨ ਅੱਖਾਂ ਭੇਤ ਭਰੀਆਂ ਕਲਗੀ ਤਾਰ ਦੀਆਂ। ਆ ਕੇ ਜਦੋਂ ਖਿਦਰਾਣੇ ਦੀ ਢਾਬ ਉੱਤੇ ਸਿੱਖੀ ਗਈ ਹੋਈ ਸੂਰਮੇ ਮੋੜ ਰਹੇ ਸੀ, ਜਾਨਾਂ ਤੋੜ ਰਣ ਖੇਤ ਵਿੱਚ ਲੜੇ ਜਿਹੜੇ ਜਦੋਂ ਸਾਹ ਗਿਣ ਕੇ ਜਾਨਾਂ ਤੋੜ ਰਹੇ ਸੀ, ਟੁੱਟੀ ਗੰਢਣੇ ਵਾਸਤੇ ਜੀ ਇੱਕ ਦੋ ਪ੍ਰਾਣ ਟੁੱਟਦਿਆਂ ਹੱਥ ਜਾਂ ਜੋੜ ਰਹੇ ਸੀ, ਜਾਣੀ ਜਾਣ ਜਦੋਂ ਲੋਥਾਂ ਚਾਲੀਆਂ ਚੋਂ ਚੌਹਾਂ ਚੰਦਾਂ ਦੀ ਆਤਮਾ ਲੋੜ ਰਹੇ ਸੀ, ਜਦੋਂ ਨਾਲ ਰੋਮਾਲ ਦੇ ਪੂੰਜੀਆਂ ਸਨ ਹੰਝੂ ਆ ਮਹਾਂ ਸਿੰਘ ਸਰਦਾਰ ਦੀਆਂ, ਤੀਰ ਉਸ ਵੇਲੇ ਵੇਖਣ ਵਾਲੀਆਂ ਸਨ ਅੱਖਾਂ ਪ੍ਰੇਮ ਭਰੀਆਂ ਕਲਗੀ ਤਾਰ ਦੀਆਂ।